ऐसा होना चाहिए सब।
ਪੱਕੀ ਗੱਲ ਆ। ਚੱਲ ਕਰ ਚੱਲ ਬਸ ਬਸ ਉਹ ਦਾਲ ਤੇ ਲਵਾ ਥੋੜੀ। ਕੱਟ ਦਿੰਦਾ ਯਾਰ क्योंकि उनकी फर्म ज़्यादा है ना।
ਉਹਨੇ ਇਹ ਵੀ ਦੇ ਤੂੰ ਬਾਤ ਕਰਦਾ ਦੀ ਕਸਮ ਤੁਸੀਂ ਉਹ ਬਾਇਦਾਰ ਗੱਲ ਕਰਨੀ ਤੇਲ ਤੇਲ ਸਾਲ ਮਾਂ ਵੀ ਮੈਂ ਠਲ ਗਈ ਆ ਮੈਂ ਮਰ ਗਈ ਆ